हेलो। वालेकुम अस्सलाम वालेकुम चाचा जी। चाचा सलाम पुत्र। हाँ जी सुते हो इसीलिए? पुत्र, बस अख लगी जी, फिर खुल गई। बारह पंद्रह दरवाजा खड़काया किसी ने, खुल गई। बस हाँ जी, हुक्म। चाचा कौन जी बोल रहे हैं? राणा एजाज गल कर रहे हैं चाचा जी। राणा यार, हाँ जी चाचा जी, सेहत भी ठीक है? शुक्र है। बहुत मैं पछाणिया नहीं। राणा आजाद का मुंडा जरा जिंदा कटेला नहीं है वो, मतलब राणा आजाद मुंडा जी भी आंख एक खराब है। हेलो जी चाचा जी, चाचा जी किदा काम शाम ठीक है? पुत्र, काम काम ठीक है। तू राणा आजाद ही बोलता ना, जो मुंडे कलील बची जी ओरी 1,50,000 नहीं चाचा जी, आंख नहीं हुई चाचा जी, खराब। नहीं नहीं चाचा जी, नहीं नहीं साड़ी सही अच्छा स्कीम लगा, है जो है, अच्छा साड़ी सही स्कीम माधरे है, चल। सही मैं स्कीम है। माधरे चलना पुत्र, मेरे को एक मुंडा कम करता है जो उदा ना, मैं क्या शायद वो है। अल्लाह माफ कीजिए, अल्लाह पाक किसी का दिल खराब ना करे जी। ते चाचा जी ਤੁਹਾਡੀਆਂ ਅੱਖਾਂ ਦੋਵੇਂ ਹੀ ਐ ਨੇ, जी अल्लाह का शुक्र है चाचा जी, दोवें ने तुहाडियां। ਮੈਨੂੰ ਲੱਗਦਾ ਤੁਸੀਂ ਫੇਰ ਵੀ ਨੰਬਰ ਗਲਤ ਮਿਲਾ ਲਿਆ। नहीं नहीं चाचा जी, तुसी मिस्त्रियां ਦਾ ਕੰਮ ਨਹੀਂ ਕਰਦੇ? ਮੈਂ ਮਿਸਤਰੀਆਂ ਦਾ ਕੰਮ ਕਰਦਾ ਪੁੱਤਰ। तो चाचा जी फिर सही नंबर मिलाया। गुलामाबाद रहा है ना जी अपनी, हाँ जी पुत्र, गुलामाबाद सेक्टर। गुलामाबाद। हाँ हाँ जी गुलामाबाद, जी हाँ आदम जी चौक। हाँ जी हाँ जी। चाचा जी साड़ी ना नहर पे रहा है, शायद सईद कलोनी नहर पे, नहर पे चाचा जी, नहर पे, पुत्र नहर पे कहीं रिहायश होंगी है। मतलब नहर के आसे पास जी कलोनिया नहीं चाचा जी बनिया हुई? नहर पे का होंगे? नहीं नहीं जी चाचा जी, नहर के आसे पास जी कलोनिया बनिया हुई। नहर जी है अब्दुल्लापुर वाली। हाँ जी हाँ जी हाँ जी चाचा जी, तो चाचा जी जगह ले ली है, अल्लाह पाक का लख लख शुक्र है। अल्लाह पाक ने बड़े चिरां बाद कुछ 30 साल बाद सुनी है। अल्लाह खैर करे पुत्र, अल्लाह हाँ खैर जी, करे। तो अल्लाह मकान पाक बनाना है। आसाब लो दे हाँ जी, अल्लाह जी। पाक ने मरला जगह देती है जी, हाय किन्नी 1 मरला चाचा जी। 3 साल बाद एक मरला पुत्र, जी चाचा जी, तो हुण उत्ते आपां मकान खड़ा मेरे करना है चाचा 3 साल जी। बाद एक मरला तुहाडी जगह मैं हुंदा, मैं अल्लाह नूं वापस कर देनी। चाचा जी इन शुक्री हुंदी है, 6 भरा हैं जी असीं। मैं कहा चलो जेड़ी थोड़ी थोड़ी आएगी रह लांगे उच, चाचा जी ने आपे मकान बना देना सानू बहुत सोहना। ते चाचा जी 6 कमरे बना दे उच। चाचा हेलो पुत्र, जी, चाचा नींद च मैं तू नहीं। जी मरला जगह है तो 6 कमरे बना दियो, ते न्याणे दे खेडन खुडन नू कोई हल्का जिहा लॉन शॉन बना दियो, रात नू चलो बह जाया करांगे उत्थे। ते बैठक एक बना अच्छा देना, जी, मुंडिया के यार दोस्त जेडे आंदे डेक डुक ला के शाम नू बह जाया करनगे उत्थे गली च, ते एक बैठक बना गली में। दीए, अच्छा ते किचन बना गराज भी दीए बना देंगे। नौ जेडे। हाँ जी, गराज भी छोटा जा बना देना, रब का की पता होंदा, रब गड्डी भी दे देगा। अंदर नहाने वाला टोया जा भी बना देंगे। अच्छा स्विमिंग पूल जी? जिन्हों, नहीं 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 हाँ नहीं जी, अच्छा नहीं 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 स्विमिंग नहीं पूल बनवा लो पोते, इन्नी वादू जगह पई रहूगी, की करोगे? नहीं देखो ना, तुसी 6 भरा जी, एक मरला जगह अल्लाह ने तुहानू 30 साल बाद देती है जी। चाचा जी पुत्र, शुक्र है अल्लाह का, 30 साल बाद एक मरला पुत्र, अल्लाह का शुक्र इंच भी नहीं, साल दी 1 इंच भी नहीं बनती उधर। एडी मतलब की लोड़ सी तुहानू, एक मरला जगह लै ली साल बाद, बस है। अल्लाह दी नवाज, अल्लाह पाक 30 साल हर बंदे बाद। नु देवे जी, अल्लाह पाक हर बंदे नु देवे। मैं कहना 250 साल होर ठहर जो, 2.5 मरले पूरी हो रहे हो। अल्लाह पाक तुहानू भी देवे जी। नहीं पुत्र मैं ठीक है जीतिया सा, पर एक मरला जगह देनी है ਉਹਦੇ ਨਾਲੋਂ ਪੁੱਤਰ। ਮੈਂ ਕਿਰਾਏ ਦੇ ਮਕਾਨ ਜੀ ਜਿਵੇਂ ਤੂੰ ਗੱਲ ਕਰ ਰਿਹਾ ਇੱਕ ਮਰਲੇ ਜਗ੍ਹਾ ਤੇ ਪੁੱਤਰ, ਗੱਲ ਇਹ ਹੈ ਮੇਰੀ ਗੱਲ, ਨਾਂ ਕੀ ਤੇਰਾ? ਮੇਰਾ ਨਾਂ ਰਾਣਾ ਇਜਾਜ਼ ਹੈ। ਰਾਣਾ ਜਾਲ ਆ ਪੁੱਤਰ, ਰਾਣਾ ਜਾਲ ਗੱਲ ਇਹ ਹੈ ਕਿ ਇੱਕ ਮਰਲਾ ਜਗ੍ਹਾ ਪੁੱਤਰ, ਇੱਕ ਮਰਲੇ ਜਗ੍ਹਾ ਤੇ ਸਿਰਫ ਇਹ ਹੈ ਕਿ ਚੱਲ ਤੂੰ ਇਕੱਲੇ ਨੇ ਰਹਿਣਾ ਕਿ ਮੈਂ ਸਾਰਿਆਂ ਨੇ ਨਹੀਂ, ਰਹਿਣਾ? 6 ਦੇ 6 ਭਰਾ ਰਹਿਣਗੇ ਜੀ ਇਨਸ਼ਾ ਅੱਲਾ। 6 ਦੇ 6 ਭਰਾ ਇੱਕੋ ਮਰਲੇ ਚ ਰਹਿਣਾ, ਜੀ ਤੇ ਮੈਂ ਹੇਠ ਉੱਪਰ ਬਣਾ ਲਾ 6 ਮੰਜ਼ਿਲਾ। नहीं नहीं चाचा जी, नहीं इन्ने पैसे नहीं है, सिंगल स्टोरी बनानी। अच्छा भैया, सिंगल स्टोरी एक जगह 6 भरावा ने रहना, बैठक भी चाचा जी। बैठक भी ठीक चाचा जी किचन कम पे आओगे तुम? है। पुत्र
ਤੁਮ ਡੋਰੀ ਮੌਨ ਤੇ ਨੀ ਬੋਲ ਰਹੇ? ਡੋਰੀ ਮੌਨ ਕੌਣ ਤੇਰੇ? ਮੈਂ ਕਿਹਾ ਪੁੱਤਰ ਡੋਰੀ ਮੌਨ ਨਿੱਕੇ ਨਿੱਕੇ ਹੁੰਦੇ ਨਾ, ਸ਼ਾਇਦ ਕੋਈ ਨਿੱਕੇ ਨਿੱਕੇ ਬੋਣੇ ਆ ਤੁਸੀਂ ਛੇ ਭਰਾ। ਮੈਂ ਅੱਲਾ ਮਤਲਬ ਰਾਤ ਦੇ ਟਾਈਮ ਦੇਖ ਨਾ, ਤੂੰ ਕਿ ਬਜ਼ੁਰਗ ਆਦਮੀ ਸੁੱਤੇ ਮੈਨੂੰ ਉਠਾ ਕੇ ਇੱਕ ਮਰਲਾ ਜਗ੍ਹਾ ਛੇ ਭਰਾ, 30 ਸਾਲਾਂ ਬਾਅਦ ਤੁਹਾਨੂੰ ਅੱਲਾ ਨੇ ਛੇ ਭਰਾ ਦਿੱਤੇ ਆ। ਕੀ ਕਿਹਾ ਸੀ? 30 ਸਾਲਾਂ ਬਾਅਦ ਤੁਹਾਨੂੰ ਇੱਕ ਮਰਲਾ ਅੱਲਾ ਨੇ। ਹਾਂਜੀ, ਅੱਲਾ ਦਾ ਸ਼ੁਕਰ ਇੰਨਾ ਵੀ ਨੀ ਕਰੀਦਾ ਹੁੰਦਾ, ਵਾਪਸ ਹੀ ਨਾ ਲੈ ਲਵੇ ਉਹ। ਅੱਲਾ ਪਾਕ ਦਾ ਕਰੋੜ ਵਾਰੀ ਸ਼ੁਕਰ ਹੈ। ਪੁੱਤਰ ਉੱਥੇ ਨਾ ਇੱਟ ਕਿੰਨੀ ਕੁ ਲੱਗ ਜੂ ਚਾਚਾ ਜੀ? ਇੱਥੇ ਇੱਟ ਤਾਂ ਪੁੱਤਰ ਮੈਂ ਜਿੱਡੀ ਜ਼ੋਰ ਦੀ ਮਾਰੂ ਉੱਡੀ ਜ਼ੋਰ ਦੀ ਲੱਗੂ ਨਾ, ਲੇਕਿਨ ਗੱਲ ਇਹ ਹੈ ਮੈਂ ਸੌਣ ਲੱਗਾ, ਮੇਰੀ ਤਬੀਅਤ ਨੀ ਠੀਕ ਮਰਲੇ। ਉੱਧਰ ਇੱਕ ਮਰਲੇ ਜਗ੍ਹਾ ਤੇ ਕੋਈ ਆਪਾਂ ਆਮੀ ਮਰੇ ਨਾ ਤੇ ਉਹਦਾ ਮਜ਼ਾਰ ਬਣਾ ਲਈ। ਛੇ ਭਰਾ ਤੁਸੀਂ, ਛੇ ਭਰਾ ਇੱਕੋ ਮਰਲੇ ਚ ਤੈਨੂੰ ਮੈਂ ਬੈਠਕ ਵੀ ਬਣਾ ਕੇ ਦਿਆਂ ਪੁੱਤਰ। ਮੈਂ ਕਾਰੀਗਰ ਆ, ਮੈਂ ਪੁੱਤਰ ਮੈਂ ਮਿਸਤਰੀ ਆ, ਮੈਂ ਕੋਈ ਤੁਹਾਡੇ ਨਾਲ। ਲੇਕਿਨ ਮੈਨੂੰ ਲੱਗ ਰਿਹਾ ਕਿ ਤੁਸੀਂ ਇਸ ਜਗ੍ਹਾ ਦੇ ਵਿੱਚ ਨਾ ਮਰਲੇ ਦੇ ਵਿੱਚ ਆਪਣੀ ਕਬਰ ਬਣਵਾ ਬਣੀ ਮੇਰੇ ਕੋਲ, ਤੇ ਤੁਹਾਨੂੰ ਪਤਾ ਨਹੀਂ ਅਸੀਂ ਰਾਜਪੂਤ ਹੁੰਨੇ ਆ। ਰਾਜਪੂਤ ਹੁੰਨੇ ਆ ਤੇ ਮੈਂ ਕੀ ਕਰਾਂ? ਰਾਜਪੂਤ ਕੀ ਕਰਦੇ ਆ? ਰਾਜਪੂਤ ਕੀ ਹੁੰਦੇ ਆ? ਅਸੀਂ ਨਾ ਟੰਗ ਵੀ ਦੇਈਦਾ ਬੰਦੇ ਨੂੰ ਟਾਲੀ ਨਾ। ਅੱਛਾ, ਤੁਸੀਂ ਬੰਦੇ ਨੂੰ ਟੰਗ ਵੀ ਦਿੰਦੇ ਜੇ? ਜੀ ਚਾਚਾ ਜੀ। ਅੱਛਾ, ਮਿਹਰਬਾਨੀ। 5 ਮਿੰਟ ਬਾਅਦ ਲਾ ਵੀ ਦਿੰਦੇ ਹੋਵੋਗੇ? ਨਹੀਂ, ਅਗਲੇ ਆਪੇ ਆ ਕੇ ਸਾਈਨ ਲਾ ਲੈਂਦੇ ਫਿਰ। ਉੱਧਰ ਗੱਲ ਇਹ ਆ ਕਿ ਗੱਲ ਐ ਵੀ ਮੈਂ ਤੇਰੇ ਨਾਲ ਸ਼ੂਗਰ ਲੱਗਾ ਸਾ। ਗੱਲ ਇਸ ਤਰ੍ਹਾਂ ਕਿ ਰਾਜਪੂਤ ਭਾਈ, ਹਾਂਜੀ, ਗੱਲ ਇਹ ਹੈ ਕਿ ਰਾਤ ਦਾ ਟਾਈਮ ਆ, ਮਾਹੌਲ ਆਪਾਂ ਬਾਅਦ ਚ ਕਰ ਲਾਂਗੇ। ਇੱਕ ਮਰਲਾ ਜਗ੍ਹਾ ਜੇ ਤੇ ਗੱਲ ਸੱਚ ਆ ਤੇ ਪੁੱਤਰ ਉਹ 6 ਭਰਾ ਰਲ ਕੇ ਮਿਹਨਤ ਮਜ਼ਦੂਰੀ ਕਰੋਗੇ, 2-3 ਮਰਲੇ ਹੋਰ ਲੈ ਲਓ। ਮੈਂ ਪੁੱਤਰ ਸਸਤੇ ਦੇ ਵਿੱਚ ਤੁਹਾਨੂੰ ਬਣਾ ਦਿਆਂਗਾ, ਬੜੀ ਚੰਗੀ ਬਣਾ ਦਿਆਂਗਾ, 4 ਮਰਲੇ ਦੇ ਵਿੱਚ 6 ਭਰਾ ਮਾਦੀ ਤੇ ਫਿਰ ਸੋਰੀ ਬਣਾ ਕੇ ਬਹੁਤ ਸੋਹਣੀ ਮੈਂ ਬਣਵਾ ਦਿਆਂਗਾ। ਮੈਂ ਪੁੱਤਰ ਇੱਕ ਮਰਲੇ ਚ ਹੀ ਬਣਵਾਉਣਾ। ਮੇਰੀ ਜ਼ਿੰਦਗੀ ਦਾ ਪਹਿਲਾ ਕੇਸ ਕਿਹੜਾ ਜੀ? ਇਹ ਆਖਰੀ ਸਾਬਤ ਹੋਣਾ ਜੀ। ਪੁੱਤਰ 6 ਭਰਾ ਜੇ ਚਾਹੋ ਨੁਕਰਾਂ ਤੋਂ ਫੜ ਕੇ ਮਰਲਾ ਹੀ ਖਿੱਚ ਕੇ ਵੱਡਾ ਕਰ ਲਓ। ਕੋਈ ਥੋੜਾ ਜਿਹਾ ਮੈਨੂੰ ਤੇ ਕੋਈ ਆਸਰਾ ਦਿਓ ਨਾ, ਇੱਕ ਮਰਲੇ ਚ ਭਰਾਵਾ ਮੈਂ ਕਿੱਦਾਂ ਕਰਾਂ? ਚਾਚਾ ਜੀ ਮੈਨੂੰ ਗੱਲ ਭਰਾ, ਇਸ ਉਮਰ ਚ ਤੁਹਾਨੂੰ ਹਯਾ ਨੀ ਆਉਂਦੀ ਇੱਦਾਂ ਦੀ ਗੱਲਾਂ ਕਰਨ ਲੱਗਿਆ? ਪੁੱਤਰ ਮੇਰਾ ਨਾਂ ਹੈਗਾ, ਮੇਰੀ ਗੱਲ ਸੁਣ, ਮੇਰਾ ਨਾਂ ਹੈਗਾ ਸਦੀਕ ਬਜਰੀ। ਮੈਂ ਬਾਹਰੋਂ ਮੁਲਕਾਂ ਤੋਂ ਕੋਰਸ ਕਰਕੇ ਆਇਆ ਪੁੱਤਰ। ਮੇਰਾ ਮਰਿਆ ਮਸਾਲਾ, ਮੇਰੀ ਖੜੀ ਕੀਤੀ ਕੰਧ, ਮੇਰੀ ਪਾਈ ਛੱਤ, ਠੀਕ ਆ, ਮੇਰਾ ਪਾਇਆ ਫਰਸ਼, ਇਹ ਅੱਜ ਤੋਂ 100-100 ਸਾਲ ਪੁਰਾਣੇ ਪਏ ਜਿਹੜੇ ਨਾ, ਜਦੋਂ ਮੈਂ ਨਹੀਂ ਸੀ ਹੁੰਦਾ ਉਦੋਂ ਦੇ ਪਏ ਵੀ ਅੱਜ ਤੱਕ ਚੱਲਣ ਰਹੇ। ਮੈਂ ਜਿਹੜੇ ਵੱਡੇ ਕੰਮ ਕੀਤੇ ਆ, ਤੂੰ ਮੇਰੇ ਕੰਮ ਦੇਖਣੇ ਆ ਤੇ ਪੁੱਤਰ ਲਾਹੌਰ ਸਾਚੀ ਜਾ ਵੇਖ, ਤੈਨੂੰ ਪਤਾ ਲੱਗੇ ਕਿੱਡੀ ਕਿੱਡੀ ਉੱਚੀਆਂ ਬਿਲਡਿੰਗਾਂ ਮੈਂ ਖੜੀਆਂ ਕੀਤੀਆਂ। ਉਹ ਕਿੱਦਾਂ ਬਈ? ਕਰਾਚੀ ਸਟੇਟ ਲਾਈਫ ਦੀ ਬਿਲਡਿੰਗ ਦੇਖੀ? ਸਟੇਟ ਲਾਈਫ ਦੀ ਬਿਲਡਿੰਗ ਹਾਂ ਦੇਖੀ। ਜਾ ਕੇ ਵੇਖ, ਉਹਦੇ ਸਾਹਮਣੇ ਪੌਣੇ 2 ਮਰਲੇ ਦਾ ਘਰ, ਪੁੱਤਰ ਸਿੰਘ ਸਟੋਰੀ ਬਣੇ। ਚਾਚਾ ਤੂੰ ਹੈਰਾਨ ਹੋ। ਚਾਚਾ ਜੀ ਕੀ ਬਕਵਾਸ ਕਰਨ ਗਏ? ਚਾਚਾ ਜੀ ਇਹ ਕੀ ਬਕਵਾਸ ਕੀਤੀ ਹੈ? ਇਹ ਵਿੱਚ ਕੀ ਬਕਵਾਸ ਕੀਤੀ ਹੈ? ਹੈ ਕੋਟੇ ਦੇ ਪੁੱਤਰਾਂ ਤੇ ਅਕਲ ਨਹੀਂ ਹੈਗੀ? ਚਾਚਾ ਤੂੰ ਹੈਰਾਨ ਹੈ, ਤੇਰਾ ਸਾਰਾ ਖਾਨਦਾਨ ਹਰਾਮ ਦਾ। ਚਾਚਾ ਤੂੰ ਚਵਲ ਹੈ। ਚਾਚਾ ਚਾਚਾ ਹਨੀ ਬਜਰੀ, ਓਏ ਮੇਰੀ ਗੱਲ ਸੁਣ, ਓਏ ਮੈਂ ਤੇਰਾ, ਓਏ ਓਏ ਮੈਂ ਤੇਰਾ ਨੰਬਰ ਟਰੇਸ ਨਹੀਂ, ਓਏ ਬੱਜਰ, ਮੈਂ ਤੇਰਾ ਨੰਬਰ ਟਰੇਸ ਨਹੀਂ, ਮੈਂ ਇੱਕ ਮਰਲੇ ਜਗ੍ਹਾ ਦੇ ਵਿੱਚ ਮਿਲੀ ਸੀ, ਓਏ ਬਜਰੀਆ ਟ੍ਰਿਪਲ ਸਟੋਰੀ ਕਵਰ ਬਣਾਉਣੀ, ਓਏ ਬਜਰੀਆ ਦੇ ਟੁੱਟੇ ਕਰਕੇ ਤੈਨੂੰ ਟ੍ਰਿਪਲ ਸਟੋਰੀ ਕਵਰ ਚ ਦਫਨਾਉਣਾ ਨਹੀਂ, ਮੇਰੀ ਬਕਵਾਸ ਮੇਰੇ ਨਾਲ ਬਹੁਤੀ ਨੀ ਕਰਨੀ। ਮੈਂ ਆਪਣੇ ਪੁੱਤਰਾਂ ਨੂੰ ਜਗਾ ਲਿਆ ਨਾ, ਤੇ ਤੈਨੂੰ ਜਿੱਥੇ ਤੂੰ ਹੈਗਾ ਉੱਥੇ ਆ ਕੇ ਤੈਨੂੰ ਤੁਰ ਲੈਣਾ। ਕੱਢ ਪੁੱਤਰਾਂ ਨੂੰ ਬਾਹਰ, ਕੱਢ ਓਏ ਪੁੱਤਰਾਂ ਨੂੰ ਬਾਹਰ, ਚਵਲੇ ਚਿੱਟਾ ਝਾਟਾ ਤੇਰਾ ਆਟਾ ਖਰਾਬ ਹੋਏ ਖੱਚੇ ਓਏ।
ਚਵਲ ਬੱਬੇ ਉਹ ਬਜਰੀ ਬੇਟੇ ਸਹੀ ਬਜਰੀ ਤੋਂ 30 ਸਾਲ ਬਾਅਦ ਇੱਕ ਮਰਲੇ ਜਗ੍ਹਾ ਤੇ ਬਜਰੀ ਬਜਰੀ ਰੱਬ ਦੀ ਮੇਰੀ ਹੋਰ ਸਮਝ ਆਈ ਬਜਰੀ ਓਏ ਓਏ ਖੱਟੇ ਬਜਰੀ ਹਾਂ ਬਜਰੀ ਨਿਗਰੀ ਕੀ ਓਏ ਨਿਗਰੀ ਕੀ ਬਜਰੀ ਏ ਹਾਂ ਵੱਡੀ ਵੱਡੀ ਕੰਜਰੀ ਓਏ ਬਜਰੀ ਖੱਟ ਬਾਬਿਆ ਓਏ ਓਏ ਚਵਲਾ ਓਏ ਅੱਛਾ ਵੀ ਮੇਰੀ ਗੱਲ ਸੁਣ ਮੇਰੀ ਗੱਲ ਸੁਣ ਪੁੱਤਰ ਮੇਰੀ ਗੱਲ ਸੁਣ ਪੁੱਤਰ ਮੇਰੀ ਗੱਲ ਸੁਣ ਗੱਲ ਇਹ ਹੈ ਕਿ ਜਿਹੜੇ ਜਿਹੜੀ ਗੱਲ ਮਕਾਉਣੇ ਮੇਰੀ ਗੱਲ ਸੁਣ ਬਦਤਮੀਜ਼ੀ ਨਹੀਂ ਕਰਨੀ ਮੈਂ ਤੇਰੇ ਪਿਓ ਹਾਂ ਵਜਾ ਤੂੰ ਜਿਹੜੀ ਕੋਈ ਗਲਤੀ ਹੋਈ ਮੈਂ ਮਾਫ਼ੀ ਮੰਗਦਾ ਪਹਿਲੀ ਜਿਹੜੀ ਮੇਰੇ ਕੋਲ ਹੋਈ ਨਾ ਉਹਦੀ ਮੈਂ ਮਾਫ਼ੀ ਮੰਗਦਾ ਅਗਲੀ ਗੱਲ ਇਹ ਕਿ ਲੱਖ ਦੀ ਲਾਹਨਤ ਤੇਰੇ ਏਡੇ ਹੋਇਆ ਤੇ ਤੇਰੇ ਰਾਣੇ ਤੇ ਤੇਰੇ 30 ਸਾਲਾਂ ਦੇ ਪਲਾਟ ਤੇ ਵਿੱਚ ਤੇਰੇ ਖਾਨਦਾਨ ਤੇ ਤੇਰੇ ਦੋਧ ਪੁੱਤ ਤੇ ਬੇਟੇ ਲੱਖ ਦੀ ਬੇਸ਼ੁਮਾਰ ਦੀ ਤੁਰ ਦੀ ਲਾਹਨਤ ਓਏ ਬਜਰੰਗ ਬਲੀ ਓਏ ਬਜਰੰਗ ਬਲੀ ਓਏ ਬੱਜਰ ਤੇਰੇ ਲਗੇ ਪੁੱਤਰ ਓਏ ਓਏ ਬੱਜਰਾ ਓਏ ਹਾਂ ਕੰਜਰਾ ਓਏ ਬੱਜਰਾ ਵੇ ਬੱਜਰਾ ਵੇ ਬਕਵਾਸ ਕਰਦਾ ਰਾਤੇ 3:30 ਵਜੇ ਫੋਨ ਕਰਕੇ 11 ਵਜੇ ਦੇ ਬੱਜਰਾ ਰੇ ਤੇ ਓਏ ਓਏ ਪੁੱਤਰ ਮੇਰੀ ਗੱਲ ਸੁਣ ਵੇ ਬੱਜਰਾ ਵੇ ਬੱਜਰਾ ਵੇ ਬੱਜਰਾ ਬੱਜਰ ਬੇਟਾ ਬੱਜਰੀ ਪੁੱਤਰ ਮੈਂ ਤੇਰਾ ਪਿਓ ਆ ਮਜਾਵਾਂ ਮੈਂ ਤੇਰੇ ਪਿਓ ਆ ਮਜਾਵਾਂ ਵੇਖ ਮੈਂ ਤੈਨੂੰ ਕੰਜਰ ਕਹਿ ਸਕਦਾ ਮੈਂ ਕਿਉਂਕਿ ਮੈਂ ਤੇਰੇ ਪਿਓ ਆ ਬਜਾ ਮੈਂ ਤੈਨੂੰ ਬਗੈਰ ਤੇ ਕੰਜਰ ਕੁੱਤਾ ਕਬੀਨਾ ਕਹਿ ਸਕਦਾ ਮੈਂ ਵੀ ਤੈਨੂੰ ਕਹਿ ਸਕਦਾ ਕਿਉਂਕਿ ਮੈਂ ਤੇਰੇ ਪੁੱਤਰਾਂ ਬਜਾਇਆ ਕਿਤੇ ਪੁੱਤਰ ਨਹੀਂ ਕਹਿੰਦੇ ਹੁੰਦੇ ਪੁੱਤਰ ਸਿਰਫ ਪਿਓ ਦੀਆਂ ਲੱਤਾਂ ਘੁੱਟਦੇ ਹੁੰਦੇ ਆ ਜਾ ਦਫਾ ਹੋ ਜਾਏ ਓਏ ਜਾ ਦਫਾ ਹੋ ਜਾਏ ਚਬੜਾ ਮਿਸਤਰੀਆ ਵੱਡਿਆ ਓਏ ਮੈਂ ਤੇਰੇ ਗੋਡਿਆਂ ਤੇ ਛੰਨੀਆਂ ਮਾਰ ਰਹੀਆਂ ਓਏ ਕੀ ਮਾਰਨੀ ਆ ਤੂੰ ਗੋਡਿਆਂ ਦੇ ਮੇਰੇ ਮੈਂ ਤੇਰੀ ਕਬਰ ਤੇ 91 ਦਾ ਮਸਾਲਾ ਬਣਾ ਕੇ ਤੇ ਐਸੀ ਪੱਕੀ ਕਰਨੀ ਆ ਬੇਟੇ ਫਰਿਸ਼ਤਿਆਂ ਨੂੰ ਹਿਸਾਬ ਲੈਣ ਜਾਣਾ ਮੈਂ ਅੰਦਰ ਸਮਝ ਆਈ ਤੂੰ ਇਕੱਲੇ ਨੇ ਮਰ ਜਾਣਾ ਕਿਆਮਤ ਤੱਕ ਤੂੰ ਇੰਤਜ਼ਾਰ ਕਰਦੇ ਕਰਦੇ ਮਰ ਜਾਣਾ ਕਿ ਫਰਿਸ਼ਤੇ ਆਉਣ ਪਰ ਇਹ ਨਹੀਂ ਪਤਾ ਉੱਤੇ 91 ਦਾ ਮਸਾਲਾ ਲੱਗਾ ਫਰਿਸ਼ਤੇ ਆਉਣ ਕਿੱਦਾਂ ਲੱਖ ਦੀ ਲਾਹਨਤ ਤੇਰੇ ਜੰਮਣ ਤੇ ਲਾਹਨਤ ਬੇਟੇ ਔਰ ਜੰਮਣ ਤੋਂ ਬਾਅਦ ਤੇਰੇ ਥੋੜੇ ਜਿਹੇ ਵੱਡੇ ਹੋਣ ਤੇ ਲਾਹਨਤ ਔਰ ਉਸ ਤੋਂ ਬਾਅਦ ਤੇਰੇ ਮੁਸਲਸਲ ਹੁਣ ਤੱਕ ਵੱਡੇ ਹੋਣ ਤੇ ਲਾਹਨਤ ਬੇਟੇ ਔਰ ਤੇਰੀ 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 ਮੁਸਤਕ ਬੇਟ ਜਿੰਨਾ ਵੱਡਾ ਹੋਣਾ ਉਸ ਉਮਰ ਤੇ ਵੀ ਲਾਹਨਤ ਬੇਟੇ ਬਜਰੀ ਬੱਜਰ ਕਿਸੇ ਬਜਰੀ ਦੇ ਆ